मोमिनीन तशरीफ़ रखो। एसन ज़ाकिर अल-बैत गुलाम अब्बास साहब मालिक कायनात मजीद बख्त बुलंद फरमाए। आल मोहम्मद इज़्ज़त दा वास्ता मालिक बानिया ने मजालिस दी मेहनत नूं मालिक कबूल तो मंजूर फरमाए। तमाम सदात मराड़ियाँ मालिक कायनात जिंदगी तंदुरुस्तियाँ ता फरमाए। इन्हां सैयदज़ादियां दे वेड़ियां नूं मौला हमेशा सलामत रखे। आल मोहम्मद इज़्ज़त दा वास्ता सवाए गम मज़लूम करबला दे कोई गम ना नसीब। जितने साडे मरहूमीन ने मालिक साहब दे दरजात बुलंद होवन, मैं इल्तमास करना जितने मोमिनीन बाहर खड़े हो या जिहड़े लंगर कर चुके हो, मेरा आवाज़ सारे तक जा रहे है। जितने बाहर खड़े हो या जिहड़े लंगर कर चुके हो, तुहाडे कोल इल्तमास करना सफ़े आज़ाद तशरीफ़ लै आओ। ज़ाकरी दुनिया का बहुत व्डा ना किबला बहरुल मस साहिब ज़ाकिर अल-बैत जनाब ज़ैद हुसैन जकड़ साहब जिक्र मोहम्मद वाल मोहम्मद बयान फरमाएंगे, और इन्हें फौरन बाद आली जनाब किबला बहरुल मस साहिब ज़ाकिर अल-बैत अल्ताफ हुसैन मैलसी जिक्र मोहम्मद वाल मोहम्मद बयान फरमा दे। मैं इल्तमास करना जिहड़े पिछे बैठे हो, दो कदम जरा मैंबर पाक के सामने आ जाओ, क्योंकि पहली साफ खाली नहीं होनी चाहिए, तुहाडी मेहरबानी है। बिस्मिल्लाह, यह जिहड़े जवान इधर ही बैठे हो, तुहाडे कोल इल्तमास है, इस सामने आ जाओ मैंबर पाक दे। बिस्मिल्ला, जिहड़े पिछे आ रहे हैं उन्होंने मौका मिल जाए। बिस्मिल्ला बिस्मिल्ला बिस्मिल्ला। जिंदगियां दराज होवन दे, हुसैन बादशाह किसी का मुताज ना करे। हुसैन बादशाह किस अजमत का मालिक है। इस्लाम में किया है उजाला हुसैन ने। बिस्मिल्ला भी इस्लाम में किया है उजाला हुसैन ने, और गिरते हुए अलम को संभाला हुसैन ने। इस्लाम में किया है उजाला हुसैन ने, और गिरते हुए अलम को संभाला हुसैन ने, और चढ़ के सिना की नोक पे साकिब हुदा गवाह, मुँह कर दिया यजीद का काला हुसैन। बिस्मिल्लाह, दोवे हाथ चा के नाराए हैदरी, फिर भी नाराए हैदरी, हुसैनियत हुसैनियत यजीदियत। आले मोहम्मद अलैहिस्सलाम दी इज़्ज़त पाक ते उच्ची सलवात दी तिलावत फरमाओ। बहरुल मसाहिब आली जनाब किबला ज़ाकिर अल-बैत जनाब ज़ैद हुसैन जकड़ जिक्र मोहम्मद वाल मोहम्मद बयान फरमाएंगे, और इन्हों के फौरन बाद जनाब ज़ाकिर अल-बैत अल्ताफ हुसैन मैलसी जिक्र मोहम्मद वाल मोहम्मद बयान फरमा। दुआ बराए ज़हूर हुज्जत खुदा। बिस्मिल्लाहिर्रहमानिर्रहीम। अल्लाहुम्मा कुल्ले वलिये काल हुज्जत इब्न अल हसन सलवातो कालेह वाला आबाई फी हादे हिसात व फी कुल्ले सात मिन सात लैल व नहार वलियन व हाफिज़न व कायदन व नासिरन व दलीलन व ऐना हत्ता तुस्किनहु अर्ज़का तुअन व तुमत्तिअहु फीहा तवील। या रब्बा मोहम्मद वाले मोहम्मद सल्ले अला मोहम्मद वाले मोहम्मद व जिल फरजा कायम आले मोहम्मद। सलवात बुलंद आवाज़ नाल पढ़ो। औज़ु बिल्लाहि मिनश्शैतानिर रजीम। बिस्मिल्लाहिर्रहमानिर्रहीम। बुलंद सलवात अल्लाह
لله رب العالمين الصلاة والسلام على سيد الأنبياء والمرسلين صلوات وخاتم النبيين وشفيع المذنبين الذي في مدحه وما أرسلناك إلا رحمة للعالمين صلوات ثم الصلاة والسلام على أهيه ووصيه ووزيره وابن أمه ووارث علمه علم الأولين والآخرين الضارب بالسيفين والطاعن بالرمحين وردت له شمس مرتين أبي الحسن والحسين إمامنا وإمام المتقين أمير المؤمنين علي حق دا إمام نارا حيدري ثم الصلاة والسلام على حسن المسموم المسموم کو آدن جن کو زہر ملے وعلى حسین الغریب جن کو کفن کوئی نہیں ملیا ایک دفعہ پھر آ جاؤں وَعَلَى حُسَيْنِ الْغَرِيبِ الْجَنْدِيَا بَيْنَا رُلْ گِيَا بے ارضِ کربلا دردشتِ نینوا بلا جرم و بے حتا ਦੁਖੀਆਂ ਲੁੱਟੀਆਂ ਤੇ ਤਸੀਆਂ ਭੈਣਾਂ ਦਾ ਕੱਲਾ ਫਿਰਾ ਜਿਹੜੇ ਅਜਾ ਤਾਈਂ ਨਹੀਂ ਰੋ ਸਕੇ ਉਹਨਾਂ ਵਾਸਤੇ ਇੱਕ ਜੁਮਲਾ ਪਿਆ ਪੜ੍ਹਦਾ ਅੱਲਾ ਜੀ ਵਕਤੇ ਵਿਦਾਈ ਮੈਂ ਨਲ ਖਿਆਮ ਫਟਿਆ ਲਿਬਾਸ ਪੁਰਾਣੇ ਕੱਪੜੇ ਪਾਏ ਹੋਏ ਨੇ ਭੈਣ ਦੇ ਹੈ ਮੈਂ ਅੱਗੇ ਖੜ ਕਿਆ ਦਈਆ ਜ਼ੈਨਬ ਆਇਆ ਚੇਲਮਕਰਨ ਭਿਰਾਵਾਂ ਦਾ ਆਇਆ ਚੇਲਮਕਰਨ ਭਿਰਾਵਾਂ ਦਾ ਮਰਨ ਦੇ ਬਾਅਦ ਇੱਕ ਰਸਮ ਹੈ ਚੇਲਮ ਦੀ
ਮਰਨ ਵਾਲਿਆਂ ਦੇ ਰਿਸ਼ਤੇਦਾਰਾਂ ਨੂੰ ਬੁਲਾਇਆ ਵੈਂਦਾ। ਮਰਨ ਵਾਲੇ ਦੀ ਭੈਣ ਤਾਂ 40 ਦਿਨ ਫੂੜੀ ਤੋਂ ਹੀ ਨਹੀਂ ਨਾ ਉੱਠਦੀ। ਇਹ ਤਾਂ ਇੱਕ ਹੁਸੈਨ ਦੀ ਕਿਸਮਤ ਏ ਜਿਹਦੇ ਚਿਲਮ ਵਾਲੀ ਤਾਰੀਖ ਵਾਲੇ ਦਿਨ ਇਹਦੀਆਂ ਬਹਿਣਾਂ ਦੇ ਹੱਥ ਪਾਸੇ ਗਰਦਨ ਬੱਧੇ ਹੋਏ ਆਏ। ਚਿਲਮ ਆਈ ਮਜ਼ਲੂਮ ਦਾ ਸਕੀਨਾ ਵੱਖਰੇ ਉੱਠਦੇ ਆਈ ਅਤੇ ਰੋ ਰੋ ਕੇ ਆਦੀਏ ਵੀਰ ਕਿਸੇ ਕੋਲੋਂ ਪੁੱਛੋ ਆ ਮੇਰੇ ਬਾਬੇ ਨੂੰ ਕਿਸੇ ਦਫਨਾਇਆ ਵੀ ਜਾਂ ਕੋਈ ਨਾ। ਮਜ਼ਲੂਮ ਦਾ ਚਿਲਮ ਹੋਇਆ 1 ਸਾਲ ਬਾਅਦ ਜਿਹੜਾ ਵੱਲੀ ਮੇਰੀ ਸੈਣ ਕੈਦਾਂ ਨਿਭਾ ਕੇ ਅਤੇ ਕਿਹੜੇ ਰੰਗ ਚਾਹੀਏ ਆਦਾ ਪਿਆ ਆਇਆ ਚਲਮ ਕਰਨ ਬਿਰਾਵਾਂ ਦਾ ਤਰੇ ਭੈਣੀ ਕੈਦ ਨਿਭਾ ਕੇ ਵੋ ਬਹੁ ਔਖੀਆਂ ਲੱਥੀਆਂ ਮਾਮਲਾ ਤੂੰ ਅਕਬਰ ਦੇ ਸ਼ਹਿਰ 'ਚ ਆ ਕੇ ਤੇਰਾ ਜਰੂਨੀਆ ਕਬਾਰ ਅੱਬਾਸ ਉੱਤੇ ਅੱਬਾਸ ਉੱਤੇ ਅਤੇ ਸ਼ਾਮ ਦਾ ਹਾਲ ਸੁਣਾ ਕੇ ਰੋ ਰੋ ਕਿਆ ਦੀਆਂ ਜਾਂਦਾ ਮਾਸ਼ ਕਿਹਾਵੇਂ ਕਰ ਦਫਨ ਆਇਆ ਉਹ ਮੈਲਾ ਚੋਲਾ ਪਾ ਕੇ। ਤੁਹਾਡੀਆਂ ਰੋਂਦੀਆਂ ਹੋਈਆਂ ਅੱਖੀਂ ਵੇਖ ਕੇ 4 ਸਤਰਾਂ ਹੋਰ ਪੜ੍ਹਨਾ ਚਾਹੁੰਦਾ। ਤੇਰੇ ਸ਼ੁਗਲ 'ਚ 40 ਵਿਹੜਿਆਂ ਦਾ ਜਿਸ ਵੇਲੇ ਛੱਡਿਆ ਉਸ ਮੇਰੇ ਚੌਥੇ ਇਮਾਮ ਕੋ ਯਜ਼ੀਦ ਕਮੀਨਾ ਤਖ਼ਤ ਤੋਂ ਉੱਠ ਕੇ ਆਦੇ ਸਜਾਦ ਇਹ ਮੈਨੂੰ ਮਾਫ਼ ਕਰ ਦੇ, ਇਹ ਲੜ ਪੈਣਾ ਸ਼ਹਿਜ਼ਾਦਿਆਂ ਦਾ ਸ਼ੁਗਲ ਆਉਂਦਾ ਹੈ। ਤੇਰਾ ਪਿਓ ਵੀ ਸ਼ਹਿਜ਼ਾਦਾ ਮੈਂ ਵੀ ਸ਼ਹਿਜ਼ਾਦਾ ਲੜ ਪਿਆਂ ਜੰਗ ਮੁੱਕ ਗਈ। ਇਹ ਜੰਗਾਂ ਸ਼ਹਿਜ਼ਾਦਿਆਂ ਦਾ ਸ਼ੁਗਲ ਆਉਂਦਾ, ਇਸੇ ਸ਼ੁਗਲ ਸ਼ੁਗਲ 'ਚ ਤੁਹਾਡਾ ਨੁਕਸਾਨ ਚੋਖਾ ਹੋ ਗਿਆ। ਸ਼ੁਗਲ ਦਾ ਲਫ਼ਜ਼ ਬੇਗੈਰਤ ਦੇ ਮੂੰਹ 'ਚੋਂ ਨਿਕਲਿਆ ਏ ਮੇਰੇ ਮੌਲਾ ਦੀ, ਇੱਕ ਇੱਕ ਆਖੇ 5-5 ਸੀੜਾਂ ਲਾਉਂਦੀਆਂ ਪਈਆਂ ਵਹਿੰਦੀਆਂ ਨੇ। ਸੈਯਦਾ ਦਾ ਤੇਰੇ ਸ਼ੁਗਲ 'ਚ 40 ਵਿਹੜਿਆਂ ਦਾ ਗਿਆ ਪਲ ਵਿੱਚ ਢਲ ਇਕਬਾਲ ਰੋ ਰੋ ਕੇ ਆਦੇ ਨੇ 1400 ਮੀਲ 'ਚ ਸਾਰੇ ਮੁੱਕ ਗਏ ਮੇਰੇ ਪੂਰ ਦੇ ਛੋਟੇ ਬਾਲ। ਸੈਯਦਾ ਦਾ ਮੇਰਾ ਹੌਸਲਾ ਵੇਖ ਮੈਂ ਸ਼ਾਮ ਤਾਈਂ ਕੀਤਾ ਸਫਾਰ ਸਿਮਰ ਦੇ ਨਾਲ ਰੋ ਕੇ ਆਦੇ ਨੇ ਤੇਰਾ ਸ਼ੁਗਲ ਬਣ ਗਿਆ ਏ ਮੇਰੀ ਜ਼ਖਮੀ ਹਰ ਮਸਤੂਰ ਥਈ ਤੇਰੀ ਫੌਜ ਦੇ ਚਾਬਕਾਂ ਨਾਲ। ਸਦਕੇ ਤੁਸਾਂ ਰੋ ਪਏ ਹੋ, ਰੋਵਣ ਜਾਂ ਰਵਾਵਣ ਕਿਸੇ ਪੜ੍ਹਨ ਵਾਲੇ ਦਾ ਕਮਾਲ ਨਹੀਂ। ਹਸਰਤ ਹੁਸੈਨ ਦੀ ਜਿਹੜੀ ਕਰਬਲਾ ਤੋਂ ਲੈ ਕੇ ਸ਼ਾਮ ਤੱਕ ਆਦੀ ਗਈ ਹੈ, ਸਜਾਦ ਮੇਰੇ ਬਿਰਾ ਦੇ ਕਾਤਲਾਂ ਤੋਂ ਪੁੱਛ ਮੈਂ ਬਿਰਾ ਦਾ ਨਾਂ ਲੈ ਕੇ ਵੈਣ ਕਰ ਲਵਾਂ। ਸਦਕੇ 3 ਸਫ਼ੇ ਮਾਤਮ ਹੁਸੈਨ ਦੀ ਮੌਤ ਦੇ ਵਿੱਚੇ ਨੇ ਮਦੀਨੇ 'ਚ, ਕਿਤਨੇ ਬੋਲੋ? 3 ਸਫ਼ੇ ਮਾਤਮ, 2 ਹਵੇਲੀ ਦੇ ਅੰਦਰੋਂ, 1 ਹਵੇਲੀ ਦੇ ਬਾਹਰੋਂ। ਜਿਹੜੇ ਅੰਦਰ ਵਿਛਦੇ ਆਏ 1 ਛਾਂ 'ਤੇ 1 ਧੁੱਪ 'ਤੇ, ਜਿਹੜਾ ਛਾਂ 'ਤੇ ਵਿਛਦਾ ਉੱਥੇ ਹੁਸੈਨ ਦੀਆਂ ਬਹਿਣਾ ਬਹਿੰਦੀਆਂ ਨੇ।
ਜਿਹੜਾ ਧੁੱਪ ਤੇ ਵਿਛਦਾ ਹੀ ਉੱਥਾਂ ਬਹਿੰਦੀ ਆਈ ਅਲੀ ਅਸਗਰ ਦੀ ਮਾਂ ਸਦਕੇ। ਜਿਸ ਵੇਲੇ ਡਿੱਗਰ ਹੋਵੇ ਨਮ ਆਲੀਆ ਸੈਣ, ਪਹਿਲਾਂ ਤਾਂ ਹਵੇਲੀ ਦੇ ਅੰਦਰ ਮੌਲਾ ਸਜਾਦ ਕੋਲ ਆ ਖਲੋਵਣਾ, ਮਾਂ ਦੇ ਆਖਣਾ ਮਾਂ ਮਿੰਨਤ ਲਾ ਦੁੱਖ ਛੋੜ ਛਾਂ ਤੇ ਟੁਰ ਵੈਂਦੀ। ਮੇਰੀ ਸੈਣ ਆਖਿਆ ਸਜਾਦ ਤੇਰਾ ਹੁਕਮ ਹੀ ਬਜਾਏ, ਮਗਰ ਮੈਂ ਉਹ ਬਾਦਸ਼ਾਹ ਦੀ ਲਾਸ਼ ਤਰੇ ਦਿਹਾੜੇ ਧੁੱਪ ਤੇ ਡਿੱਠੀ ਤੇ ਪੈਰਾਂ ਵਾਲੇ ਪਾਸੇ ਖਲੋ ਕੇ ਵਾਅਦਾ ਕੀਤਾ ਜੈ ਤਾਈਂ ਜੀਣਾ ਹੈ, ਨਾ ਛਾਵੇਂ ਬਹਿਣਾ ਹੈ, ਨਾ ਠੰਡਾ ਪਾਣੀ ਪੀਣਾ ਹੈ। ਇਹ ਤਾਂ ਹਵੇਲੀ ਦੇ ਅੰਦਰ ਦਾ ਮੰਦਰ ਹੁੰਦਾ ਹੈ, ਜਿਹੜਾ ਹਵੇਲੀ ਦੇ ਬਾਹਰ ਤਰੱਡਾ ਵਿਛਦਾ ਹੈ ਉੱਥੇ ਦੋਵੇਂ ਪਿਓ ਪੁੱਤਰ ਬਹਿੰਦੇ ਆਏ। ਜਿਸ ਵੇਲੇ ਡਿੱਗਰ ਹੋਵੇ ਨਾ ਤੇ ਲੁੱਟ ਚੋਂ ਵੱਲੀ ਹੋਈ ਚਾਦਰ ਸੰਭਾਲ ਕੇ ਬਤੂਲ ਦੀਦੀ ਸਰ ਤੇ ਚਾ ਰੱਖਿਆ, ਹੌਲੇ ਹੌਲੇ ਟੁਰਦੀ ਮੇਰੀ ਸੈਣ ਦਰਵਾਜ਼ੇ ਦੇ ਅੰਦਰੋਂ ਆ ਖਲੋਤੇ ਖਲੋਵੇ ਆ, ਇੰਝ ਦਰਵਾਜ਼ੇ ਦੀ ਜ਼ਿਲਕ ਚੋਂ ਵੇਖ ਕੇ ਆਖਿਆ ਹੈ ਸਜਾਦ ਕੋਈ ਅਕਬਰ ਦੇ ਰੋਵਣ ਵਾਲਾ ਹੀ ਆਇਆ ਜਾਂ ਕੋਈ ਨਾ। ਮੌਲਾ ਸਜਾਦ ਆਖਣਾ ਪੁੱਪੀ ਅੰਮਾ ਰੋਵਣ ਵਾਲੇ ਆਵਣਾ ਤਾਂ ਵਤਨ ਛੁੜਾਵਣਾ, ਦੁਖੀਆਂ ਦਾ ਕੌਣ ਆਉਂਦਾ ਹੈ। ਉਹ ਵੇਲੇ ਵੈਣ ਕਰਕੇ ਆਖਿਆ ਕੋਈ ਨਹੀਂ ਆਇਆ ਨਾ, ਤੂੰ ਬਿਰਾ ਦਾ ਲਹਿਣ ਪੜ ਬਾਕਰ ਕੋ ਅੰਦਰ ਭੇਜ, ਮੈਂ ਅਕਬਰ ਦੀ ਮੁਕਾਉਣ ਵਾਸਤੇ ਆਪਣੇ ਪੋਤਰੇ ਕੋ ਗੱਲ ਆਉਂਦੀਆਂ, ਬਸ ਮੁਕਾਵਾਂ ਕਿਬਲਾ ਤਸ਼ਰੀਫ ਲੈ ਆਏ, ਕੋਈ ਇੰਝ ਦਾ ਵਕਤ ਪਿਆ ਨਿਭਦਾ ਸ਼ਹੀਦਾਂ ਦਾ ਵਤਨ ਤੇ। ਇੱਕ ਮਦੀਨੇ ਦਾ ਬੰਦਾ ਗਿਆ ਏ, ਇਸ ਪੁੱਛਿਆ ਯਜ਼ੀਦ ਹਰਾਮੀ ਏ ਡਸਾ ਮਦੀਨਾ ਮੁਹੰਮਦ ਦਾ ਕਿਵੇਂ ਪਿਆ ਵਸਦਾ, ਉਸ ਆਖਿਆ ਠੀਕ ਪਿਆ ਵਸਦਾ, ਉਸ ਆਖਿਆ ਇਹ ਡਸਾ ਹੁਸੈਨ ਦਾ ਪੁੱਤਰ ਸਜਾਦ ਕਿਵੇਂ ਪਿਆ ਵਸਦਾ, ਉਹ ਬੰਦਾ ਦੇ ਤੂੰ ਸਜਾਦ ਦਾ ਕਿਉਂ ਪੁੱਛਣਾ ਹੈ, ਆਦਾ ਪੁੱਛਿਆ ਇਸ ਗੱਲੇ ਉਜਾੜਿਆ ਤਾਂ ਮੈਂ ਬੜਾ ਆਈ, ਇਤਨਾ ਉਜਾੜੇ ਜੋ ਵਸਣ ਦੇ ਕਾਬਲ ਬਿਮਾਰ ਕੋਈ ਨਾ ਆਈ। ਉਹ ਬੰਦਾ ਰੋ ਕੇ ਆਦਾ ਸਜਾਦ ਦਾ ਵਸਣ ਮੈਂ ਤੈਨੂੰ ਕੀ ਦੱਸਾਂ, ਸੁਬਹਾ ਦੀ ਨਮਾਜ਼ ਪੜ੍ਹਦਾ, ਬੁਹਾਰੀ ਚੇਂਦਾ, ਨਾਨੇ ਦੀ ਕਬਰ 'ਤੇ ਦਿੰਦਾ, ਵਤ ਨਬੀ ਦੀ ਕਬਰ ਦੇ ਨਾਲ ਮੁਸੱਲਾ ਵਿਛਾ ਕੇ ਕਾਇਨਾਤ ਦੇ ਵੱਡੇ ਕਾਰੀ ਦਾ ਵੱਡਾ ਪੁੱਤਰ ਪੜ੍ਹਦਾ ਕੁਰਾਨ ਏ ਰੋਂਦਾ ਰਾਤੇ। ਉੱਥੋਂ ਉੱਠਦਾ ਹਵੇਲੀ ਦੇ ਬਾਹਰੋਂ ਆ ਫੂੜੀ ਵਛੇਂਦਾ ਏ, ਕੋਈ ਬਾਬੇ ਕੋ ਰੋਵਣ ਵਾਲਾ, ਕੋਈ ਚਾਚੇ ਕੋ ਰੋਵਣ ਵਾਲਾ ਆਵੇ ਤਾਂ ਰੋਂਦਾ, ਨਹੀਂ ਤਾਂ ਸਾਰਾ ਦਿਨ ਚੁੱਪ ਕਰਕੇ ਮਿੱਟੀ 'ਤੇ ਬੈਠਾ ਰਹਿੰਦਾ। ਯਜ਼ੀਦ ਕਮੀਨਾ ਦੇ ਖੱਬੇ ਪਾਸੇ ਇੱਕ ਬੰਦਾ ਖੜਾ ਜਾਂਦਾ, ਨਾ ਹੈ ਮੁਸਲਿਮ, ਮੈਨੂੰ ਬਾ ਛੱਡਿਆ ਕਰੀਬ ਆਇਆ ਬਾਦਸ਼ਾਹ ਹੁਕਮ ਆਦੇ, ਜਿਤਨੀਆਂ ਫੌਜਾਂ ਆਖੇ, ਜਿਤਨਾ ਖਰਚਾ ਆਖੇ, ਜਿਤਨੇ ਹਥਿਆਰ ਮੰਗੇ ਦੇ, ਨਾ ਮਦੀਨੇ 'ਤੇ ਹਮਲਾ ਕਰ, ਆਦੇ 10,000 ਬੰਦੇ ਦੀ ਕਮਾਨ ਸੰਭਾਲ ਕੇ ਮਦੀਨਾ 8 ਮੀਲ ਰਹਿੰਦਾ ਹੀ, ਦਰਖਤਾਂ ਦੀ ਛਾਂ ਲੱਭਦੀ ਪੀ ਆਈ, ਮੈਂ ਸਿਪਾਹੀਆਂ ਕੋ ਆਖਿਆ ਇੱਥੇ ਖਾਣਾ ਖਾਓ ਪਾਣੀ ਪੀਓ, ਡੀ ਲਾਸੀ ਅੰਧੇਰਾ ਹੋ ਸੀ ਵੱਤ ਹਮਲਾ ਕਰੇ ਸਾਂ, ਹੁਣ ਸਰ ਚਾਵੇ ਜਿਨ੍ਹਾਂ ਮਾਤਮ ਕਰਨਾ ਇਹ ਬਹਿੰਦੇ ਪਿਆ ਹਨ, ਜਾਂ ਇਹਨਾਂ ਦੇ ਵਿੱਚੋਂ ਇੱਕ ਸਿਪਾਹੀ ਹੈ ਜਾਂਦੇ ਦਿਲ 'ਚ ਸ਼ਹੀਦਾਂ ਦੀ ਮੁਹੱਬਤ ਜਾਗੀ ਅਤੇ ਆਪਣੇ ਆਪ ਕੋ ਆਦਰ ਸਾਰੀ ਜ਼ਿੰਦਗੀ ਬਤੂਲ ਦੇ ਪੁੱਤਰ ਦੀ ਮੁਖਾਲਫਤ ਕੀਤੀ ਆਈ, ਮਨ ਜੰਨਤ ਤਾਂ ਹੈ ਬਤੂਲ ਦੇ ਪੁੱਤਰਾਂ ਦੀ ਜਾਗੀਰ, ਆਪਣੇ ਆਪ ਕੋ ਆਦਰ ਜੰਨਤ ਹੀ ਲੈਣੀ ਹੈ ਬਤੂਲ ਦੇ ਪੁੱਤਰਾਂ ਕੋਲੋਂ ਅਤੇ ਲੈਣੀ ਵੀ ਡੀ ਲਾਹਣ ਤੋਂ ਪਹਿਲੇ, ਆਪਣੇ ਆਪ ਕੋ ਆਦਰ ਉਹਨਾਂ ਕੋ ਵਾਂਜ ਤਲਾਕ ਕਰ ਜਿਨ੍ਹਾਂ ਦਾ ਰਿਹਾ ਹੀ ਕੋਈ ਨਹੀਂ। ਆਦੇ ਮੈਂ ਝਾੜੀਆਂ 'ਚ ਛੁਪਦਾ ਛੁਪਾਉਂਦਾ ਤੁਰ ਪਿਆ, ਕਾਫਲੇ ਨਾਲੋਂ ਅਲੈਦਾ ਹੋਇਆ, ਮੈਂ ਭੱਜਣਾ ਸ਼ੁਰੂ ਕਰ ਦਿੱਤਾ ਏ। ਆਦਾ ਜਿਸ ਵੇਲੇ 4th ਮੀਲ 'ਤੇ ਗਿਆ, ਮੈਂ ਡਿੱਠਾ ਇੱਕ ਆਜੜੀ ਜਿਹੜਾ ਬੱਕਰੀਆਂ ਖੜਾ 'ਚ ਰਹਿੰਦਾ ਏ, ਕਹਿ ਕਹਿ ਵੇਲੇ ਆਸਮਾਨ ਵਾਲੇ ਪਾਸੇ ਮੂੰਹ ਕਰਕੇ ਆਦਾ ਏ, ਨਹੀਂ ਭੁੱਲਦਾ ਤੇਰਾ ਔਖਾ ਲੈਣਾ, ਕਹਿ ਕਹਿ ਵੇਲੇ ਰੋ ਕੇ ਆਦਾ, ਨਹੀਂ ਭੁੱਲਦੀ ਤੇਰੀ ਭੈਣ ਦੀ ਲੱਥੀ ਹੋਈ ਚਾਦਰ,
ਉਹ ਸਿਪਾਹੀ ਆਦਾ ਮੈਂ ਜਿਹਦੇ ਵਹਿੰਦਾ ਪਿਆ ਮੈਂ ਉਹਦੇ ਨਾਲ ਗਿਆ ਮੈਂ ਸਿੱਧਾ ਉਹ ਆਜੜੀ ਕੋਲ ਆਇਆ ਮੈਂ ਆਖਿਆ ਕਿਹਨੂੰ ਪਿਆ ਰੋਣਾ ਹੈ ਇੰਝ ਇਸ਼ਾਰਾ ਕਰਕੇ ਆਦਾ ਯਾਰ ਆਪਣਾ ਕੰਮ ਕਰ ਮੈਂ ਤਾਂ ਇੱਕ ਪਰਦੇਦਾਰ ਦੇ ਲੱਥੇ ਹੋਏ ਬੁਰਕੇ ਕੋ ਪਿਆ ਰੋਣਾ ਆਦਾ ਲੱਥਾ ਕਿੱਥੇ ਲੱਥਾ ਤਾਂ ਜੰਗਲ 'ਚ ਸਿਪਾਹੀ ਆਦਾ ਬੁਰਕੇ ਕੋ ਬਾਅਦ 'ਚ ਰੋਵੀਂ ਪਹਿਲੇ ਇਹ ਦੱਸਾ ਹੁਸੈਨ ਦੇ ਪੁੱਤਰ ਸਜਾਦ ਕੋ ਜਾਣਨਾ ਹੈ ਆਹਦਾ ਜਿਵੇਂ ਮੈਂ ਜਾਣਦਾ ਕੋਈ ਨਾ ਜਾਣਦਾ ਆਹਦਾ ਫਿਰ ਮਾਲ ਚਰਾਵਣਾ ਛੋੜ ਅੱਲਾ ਨੇ ਗੇ ਬਾਨੀ ਵੰਝ ਕੇ ਸਜਾਦ ਕੋ ਆਖ ਮਤਾਂ ਸਮਝੇ ਜੋ ਮੈਂ ਨੌਕਰੀ ਦੇ ਤਮੇ ਲਾਲਚ ਤੂੰ ਪਿੱਛਾ ਪਿਆ ਵੱਲਣਾ ਮੈਨੂੰ ਤਮਾ ਲਾਲਚ ਹੀ ਉਹ ਕੁਝੇ ਮੈਂ ਨਾ ਕਮੀਨਿਆਂ ਕੋ ਦੇਰ ਕਰੇ ਸਾਂ ਵੰਝ ਕੇ ਮੌਲਾ ਸਜਾਦ ਨੂੰ ਆਖ ਮੌਲਾ ਕਿਤੇ ਟੁਰ ਸਕਦੇ ਹੋ ਤਾਂ ਟੁਰ ਵੰਜੋ ਕਿਤੇ ਪਰਦੇਦਾਰ ਭੇਜਣੇ ਹੋਣ ਤਾਂ ਭੇਜੋ ਬੰਦੇ ਲੁੱਟਣ ਪਏ ਆਉਂਦੇ ਨੇ ਕਿਬਲਾ ਉਸ ਆਜੜੀ ਸੋਟੀ ਸੱਟ ਦਿੱਤੀ ਏ ਡੀ ਬਿਲਕੁਲ ਲਾਹਣ ਦੇ ਕਰੀਬ ਆਈ ਜਿਸ ਵੇਲੇ ਦਰਵਾਜ਼ੇ ਸਜਾਦ 'ਤੇ ਦਸਤਕ ਦਿੱਤੀ ਕਾਇਨਾਤ ਦੇ ਨਿਮਾਜ਼ੀਆਂ ਦੀ ਜ਼ੀਨਤ ਸਜਾਦ ਮੁਸੱਲੇ ਤੋਂ ਤਲੀਆਂ ਟੇਕ ਕੇ ਉੱਠਣ ਕਿਸਮਤ ਦਾ ਵੈਣ ਖੋ ਕੀਤਾ ਏ ਦਰਵਾਜ਼ਾ ਖੋਲਿਆ ਏ ਆਜੜੀ 'ਤੇ ਨਜ਼ਰ ਪੈ ਗਈ ਸਿਰ ਝੁਕਾ ਕੇ ਖੜਾ ਏ ਅਤੇ ਰੋਂਦਾ ਏ ਜਿਸ ਵੇਲੇ ਕਾਫ਼ੀ ਦੇਰ ਲੱਗ ਗਈ ਏ ਜਿਹਨਾਂ ਮਾਤਮ ਕਰਨਾ ਇਮਾਮ ਫਰਮਾਉਂਦੇ ਨੇ ਰੋਂਦਾ ਕਿਉਂ ਏ ਜਿਹੜੀ ਸਿਪਾਹੀ ਗੱਲ ਕੀਤੀ ਜਾਂ ਕਰਨ ਆਹਦਾ ਮੌਲਾ ਸਿਪਾਹੀ ਦੱਸ ਗਿਆ ਬੰਦੇ ਲੁੱਟਣ ਪਏ ਆਉਂਦੇ ਨੇ ਕਿਤੇ ਪਰਦਾਦਾਰ ਭੇਜਣੇ ਹੋਣ ਤਾਂ ਭੇਜੋ ਇਮਾਮ ਫਰਮਾਉਂਦੇ ਨੇ ਮੈਂ ਤੇਰੀ ਜੰਨਤ ਦਾ ਦਾਮੇ ਨਾ ਸਿਪਾਹੀ ਕੋ ਵੀ ਆਖੀ ਮੈਂ ਤੁਹਾਡੇ ਦੋਵਾਂ ਦੀ ਜੰਨਤ ਦਾ ਦਾਮੇ ਨਾ ਹੁਣ ਮਿਹਰਬਾਨੀ ਕਰ ਦਰਵਾਜ਼ਾ ਛੋੜ ਦੇ ਇਹ ਟੁਰ ਗਿਆ ਏ ਮੇਰੇ ਇਮਾਮ ਘਰ ਡਿੱਠਾ ਹੈ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਡੀਗਰ ਵੇਲੇ ਪਰਦੇਦਾਰ ਕੇ ਪੀਆਂ ਕਰਦੀਆਂ ਹੁੰਦੀਆਂ ਨੇ ਕੋਈ ਖਾਣਾ ਪੀ ਬਣਾਉਂਦੀ ਹੁੰਦੀ ਕੋਈ ਬੱਚਿਆਂ ਕੋਈ ਸਮੈਂਦੀ ਹੁੰਦੀ ਕੋਈ ਬਿਸਤਰ ਪੀ ਬਣਾਉਂਦੀ ਹੁੰਦੀ ਏ ਮੈਨੂੰ ਮਿੰਬਰ ਦੀ ਕਸਮ ਏ ਆਲੇ ਮੁਹੰਮਦ ਦੇ ਲੁੱਟੇ ਹੋਏ ਪਰਦਾਦਾਰ ਜੜ੍ਹਾਂ ਦੇ ਸ਼ਾਮ 'ਚ ਉਵੱਲੇ ਆਏ ਦੋ ਹੀ ਕੰਮ ਕਰਦੇ ਆਏ ਜਾਂ ਵੁਜ਼ੂ ਕਰਕੇ ਅੱਲਾ ਦੀ ਨਮਾਜ਼ ਪੜ੍ਹਦੇ ਆਏ ਜਾਂ ਭੈਣ ਭਰਾ ਦੀ ਗੁਰਬਤ ਕੋ ਰੋਂਦੇ ਆਏ ਹੁਣ ਸਜਾ ਡਿੱਠਾ ਏ ਜੋ ਕੋਈ ਬੀਬੀ ਮੁਸੱਲੇ 'ਤੇ ਕੋਈ ਵੁਧੂ ਬੈਠੀ ਕਰਦੀ ਏ ਆਪਣੇ ਆਪ ਕੋ ਆਦਿਨ ਕੋਈ ਇਹੋ ਜਿਹੀ ਹਕਲ ਮਾਰ ਜੋ ਰੋਵਣ ਭੁੱਲ ਵੰਜੇ ਅਦਾਦਾਰੋ ਸਜਾਤ ਕੁੰਡੇ 'ਚ ਪਾਏ ਖੱਬਾ ਸਰ ਤੇਰਾ ਕੇ ਹਕਲ ਮਾਰ ਕਿਆ ਦੇ ਮੇਰੇ ਸ਼ਾਮੇ ਗਰੀਬਾਂ ਦੇ ਲੁੱਟੇ ਹੋਏ ਪਰਦਾਦਾਰ ਬੀਬੀਆਂ ਤੂੰ ਮੁਸੱਲਾ ਛੁੱਟ ਗਿਆ ਜਿਹੜੀ ਰੋਂਦੀ ਬੈਠੀ ਆਈ ਮਿੱਟੀ ਛੁੱਟ ਗਈ ਏ ਇਵੇਂ ਆਈਆਂ ਜਿਵੇਂ ਝਿੱਕੀ ਜਾ ਤੇ ਪਾਣੀ ਆਉਂਦਾ ਏ ਕੈਂ ਗਰਦਨਾਂ ਵਾਲੇ ਜ਼ਖਮ ਚੁੰਮੇ ਨ ਕੈਂ ਗਿਸਲੀਆਂ ਵਾਲੇ ਜ਼ਖਮ ਚੁੰਮੇ ਨ ਕੈਂ ਜ਼ਖਮੀ ਪਰੇਸ਼ਾਨੀ ਚੁੰਮ ਕੇ ਪੁੱਛਿਆ ਮੁਹਾਰੀ ਹੈਰ ਤਾਂ ਹੈ ਰਾਤ ਰੋ ਕੇ ਆਦੇ ਨੇ ਸ਼ਾਮੀ ਮੇਰਾ ਘਰ ਲੁੱਟਣ ਪਿਆਂਦੇ ਨੇ ਰੋ ਕੇ ਆਦੇ ਨੇ ਮੈਂ ਬਿਮਾਰ ਹਾਂ ਮੇਰਾ ਪੁੱਤਰ ਛੋਟਾ ਏ ਮੇਰੇ ਬਦਲੇ ਲੈਣ ਵਾਲੇ ਕਰਬਲਾ ਸਮਗੇ ਮੈਂ ਲੜਨ ਜੋਗਾ ਨਹੀਂ 10,000 ਬੰਦਾ ਮੇਰਾ ਘਰ ਲੁੱਟਣ ਪਿਆਂਦਾ ਏ ਮੈਂ ਇਮਾਮ ਇਬਨ ਇਮਾਮ ਛੁੱਟੀ ਪਿਆ ਦੇ ਨਾ ਢੀ ਲੈ ਗਿਆ ਏ ਅੰਧੇਰਾ ਹੋ ਗਿਆ ਏ ਜਿਹਦੇ ਕਿਸੇ ਦਾ ਮੂੰਹ ਆਵੇ ਟੁਰ ਵੰਜੋ ਮੈਂ ਰਾਜ਼ੀ ਹਾਂ ਹਰ ਬੀਬੀ ਜੋ ਟੁਰੀ ਏ ਇੱਕ ਬੀਬੀ ਵਾਪਸ ਵੱਲੀਏ ਆਦੀ ਸਜਾਦ ਛੁੱਟੀ ਜੋ ਦਿੱਤੀ ਆਈ ਮੈਂ ਕੋਈ ਗੱਲ ਦਾ ਜਵਾਬ ਦਿਓ ਕਲੀਆਂ ਮੇਰੀਆਂ ਧੀਆਂ ਨਾਲ ਦੱਸ ਮੈਂ ਕਿਹੜੇ ਜੰਗਲ 'ਚ ਵੰਜਣਾ ਏ ਇਮਾਮ ਫਰਮਿੰਦ ਨੇ ਕੈ ਜੰਗਲ 'ਚ ਤੂੰ ਵੀ ਟੁਰ ਵਾਂਜ ਹੁਣ ਸ਼ੀਆ ਤਾਂ ਰਹਿ ਪਿਆ ਸੁੰਨੀ ਤਾਂ ਰਹਿ ਪਿਆ ਇੱਥੇ ਸ਼ੀਆ ਸੁੰਨੀ ਦਾ ਸਵਾਲ ਨਹੀਂ
ਜਿਹੜੇ ਮੁਹੰਮਦ ਦਾ ਕਲਮਾ ਪੜ੍ਹਦੇ ਹੋ ਅੱਲਾਹ ਦੇ ਨਾਂ 'ਤੇ, ਗੱਲ ਦਾ ਜਵਾਬ ਦਿਓ। 63 'ਚ ਬੀਬੀਆਂ ਟੁਰੀਆਂ, 67 'ਚ ਮੁਖਤਾਰ ਦੀ ਸ਼ਾਹੀ ਵਿੱਚ 4 ਸਾਲ ਪੇ ਬਣਦੇ ਨੇ, 4 ਸਾਲ ਬੀਬੀਆਂ ਕਿੱਥਾਂ ਗੁਜ਼ਾਰੇ ਨੇ। ਕੈਂ ਵੇਲੇ ਕਿਸੇ ਜੰਗਲ 'ਚ ਟੁਰ ਵੰਜਣਾ, ਕੈਂ ਵੇਲੇ ਕੈਂ ਪਹਾੜ ਦੇ ਦਾਮਨ ਨਾਲ ਟੁਰ ਵੰਜਣਾ। ਇੱਕ ਬੀਬੀ ਜੋ ਟੁਰੀ ਏ, ਕੋਈ ਗੱਲ ਜੋ ਯਾਦ ਆਈ ਸੋ ਵਾਪਸ ਵੱਲੀਏ, ਹੈ ਸਜਾਦ ਇੰਜੇ ਉਜੜਦਾ ਰਹਿਸੇ, ਜਾਂ ਕੋਈ ਵਸਣ ਦੀ ਉਮੀਦ ਹੀ ਲੱਗਦੀ ਆ ਜਾਂ ਕੋਈ ਨਾ। ਮੇਰੇ ਇਮਾਮ ਫਰਮਿੰਦੇ ਨੇ ਜਿਹੜਾ ਚਾਚੇ ਮੁਖਤਾਰ ਦੀ ਸ਼ਾਹੀ ਸੁਣੋ, ਵੱਤ ਵਤਨ 'ਤੇ ਵੱਲਣ ਦੀ ਕੋਸ਼ਿਸ਼ ਕਰਾਏ, 66 ਮੁੱਕਾ, 67 ਲੱਗਾ, ਤਖ਼ਤ ਆ ਬੈਠੇ ਮੁਖਤਾਰ, ਬਸ ਖਤਮ। ਪਹਿਲੇ 5 ਕਮੀ ਨੇ ਪਕੜਾਏ ਸੋ, ਇਹਨਾਂ ਦਾ ਨਾਂ ਚਾਵਣਾ ਜ਼ਰੂਰੀ ਸਮਝਦਾ, ਤੁਸਾਂ ਲਾਨਤ ਕਰੇ ਸੋ ਸਵਾਬ ਵਧਸੀ। ਇਹਨਾਂ ਦਾ ਕਿਰਦਾਰ ਹੀ ਜ਼ਰੂਰ ਦੱਸਣਾ ਹੈ, ਕਿਉਂ ਜੋ ਤੁਹਾਡੀ ਹੰਝ ਵਸ ਪੋਸੀ। ਪਹਿਲੇ ਕਮੀਨੇ ਦਾ ਨਾਂ ਹੈ ਸ਼ਿਮਰ, ਦੂਜੇ ਕਮੀਨੇ ਦਾ ਨਾਂ ਹੈ ਜ਼ਜਰ ਬਿਨ ਕੈਸ, ਤਰੀਜੇ ਕਮੀਨੇ ਦਾ ਨਾਂ ਹੈ ਹਕੀਮ ਬਿਨ ਤਫੈਲ, ਚੌਥੇ ਕਮੀਨੇ ਦਾ ਨਾਂ ਹੈ ਹਸੀਨ ਬਿਨ ਨਮੀਰ, ਪੰਜਵਾਂ ਆਮ ਕਮੀਨਾ ਨਾਂ ਇਹਦਾ ਨਾਂ ਹੈ ਹੈਸਮ ਬਿਨ ਅਸਦ ਕੁੰਦੀ। ਜੇ ਥੱਕ ਨਹੀਂ ਪਏ ਤਾਂ ਸ਼ਿਮਰ ਉਹ ਹਰਾਮੀ ਹੈ, ਜੈ ਮੁਹੰਮਦ ਦਾ ਪੁੱਤਰ ਕੁੱਠਾ ਹੈ, ਜ਼ਜਰ ਉਹ ਹਰਾਮੀ ਹੈ, ਜੈ ਆਲੀਆ ਦਾ ਬੁਰਕਾ ਲਾਇਆ ਹੈ, ਹਕੀਮ ਉਹ ਹਰਾਮੀ ਹੈ, ਜੈ ਅੱਬਾਸ ਉਹ ਖਲਾਇਆ ਹੈ, ਹਸੀਨ ਉਹ ਕੁੱਤੇ ਦਾ ਪੁੱਤਰ, ਜੈ ਅਕਬਰ ਕੁਬਰ ਛੀ ਮਾਰੀਏ, ਜੈ ਹੁਸੈਨ ਦਿਓ ਸੋਹਣੇ ਪੁੱਤਰ ਕੁਮਾਰਿਆ, ਜਾਂਦੇ ਮਰਨ ਦੇ ਬਾਅਦ ਬੀਬੀਆਂ ਪੱਥਰਾਂ ਦਾ ਮਾਤਮ ਕੀਤਾ ਹੈ। ਅਦਾਦਾਰੋ, ਜਿੰਨਾ ਚਿਰ 4 ਕਮੀਨਿਆਂ ਦੇ ਰੇ ਨੇ ਮੁਖਤਾਰ ਤਖ਼ਤ 'ਤੇ ਬੈਠਾ ਰਿਹਾ ਹੈ, ਅਦਾਦਾਰੋ ਜਿਹੜਾ 5ਵਾਂ ਕਮੀਨਾ ਆਇਆ ਹੈ, ਤਖ਼ਤ ਛੁੱਟ ਗਿਆ ਹੈ, ਤਾਜ ਡਹਿ ਪਿਆ ਹੈ, ਥੱਲੇ ਲੱਥਾਂ ਇਹਦੇ ਮੂੰਹ 'ਤੇ ਤਮਾਚਾ ਮਾਰ ਕੇ ਆਦਾ, ਤੂੰ ਹਰਾਮੀ ਹੈ, ਜੈ ਹੁਸੈਨ ਦੀ ਧੀ ਦਾ ਦਾਜ ਲੁੱਟਿਆ ਹੈ, ਕਮੀਨਾ ਹਯਾ ਚਾ ਕਰਿਆ, ਨਾ ਜਾਂਦੇ ਪੇਕੇ ਰੇ ਨਾ ਸੋਰੇ, ਜਿਹੜੀ ਬਿਰਾ ਦੇ ਸਰਾਂਦਿਓ ਬਹਿ ਕੇ ਆਦੀ ਆਈ, ਅੱਖੀ ਖੋਲ ਮੇਰਾ ਦਾਜ ਲੁੱਟੀ ਗਿਆ ਹੈ। ਸਦਕੇ, ਬਸ ਖਤਮ। 5 ਕਮੀਨੇ ਮਰਾਏ, ਸਰ ਤਨ ਤੂੰ ਜੁਦਾ ਕੀਤੇ, ਜਰਨੈਲ ਦਾ ਨਾਂ ਇਬਰਾਹੀਮ, ਮੋਂਡਾ ਹਿਲਾ ਕੇ ਆਦਾ, ਇੱਥੇ ਨਾ ਰਹੋ ਮਦੀਨੇ ਟੁਰਵਾਂਜ, ਹੱਥ ਬੰਨ ਕੇ ਆਦਾ, ਤੂੰ ਸਰਦਾਰ ਹੈ, ਮੈਂ ਨੌਕਰ ਹਾਂ, ਤੇਰੀ ਖਿਦਮਤ ਕਰੇ ਨਾ। ਮੁਖਤਾਰਾ ਦਾ ਨਹੀਂ, ਉਹਨਾਂ ਦੀ ਨੌਕਰੀ 'ਤੇ ਵੰਨ ਜਿਹੜੇ ਕਾਇਨਾਤ ਦੇ ਸਰਦਾਰ ਹੈ। ਇਬਰਾਹੀਮ ਆਦਾ, ਮੈਂ ਪਹਿਲਾ ਹੁਸ਼ ਨਸੀਬ ਘੋੜੇ ਸਵਾਰਾਂ, ਜੈਂਦੀ ਵਾਗ ਨੱਪ ਕੇ ਮੁਖਤਾਰ ਆਪ ਚੜ੍ਹਾਇਆ ਹੈ, ਕੰਡ ਪਿੱਛੋਂ ਦੁਆ ਖੜਾ ਕਰੇਂਦਾ, ਇਸ਼ਾਲਾ ਜਲਦੀ ਪਹੁੰਚੇ। ਆਦਾ, ਮੈਂ ਘੋੜਾ ਦੁੜਾਉਣਾ ਸ਼ੁਰੂ ਕੀਤਾ ਹੈ, ਜੰਗਲ ਦਾ ਰਸਤਾ ਹੈ, ਰਾਤ ਹੋਈ ਹੈ, ਅੰਧੇਰਾ ਆਈ। ਆਦਾ, ਮੈਂ ਡਿੱਠਾ ਇੱਕ ਛੋਟਾ ਜਿਹਾ ਬੱਚਾ, ਜਾਂਦੀ ਝੋਲੀ 'ਚ ਇੱਕ ਛੋਟੀ ਜਿਹੀ ਗੱਠੜੀ ਹੈ, ਕੈਂ ਕੈਂ ਵੇਲੇ ਪੈਰਾਂ 'ਚੋਂ ਕੰਡੇ ਕੱਢਦਾ ਹੈ, ਕੈਂ ਕੈਂ ਵੇਲੇ ਅਸਮਾਨ ਵਾਲੇ ਪਾਸੇ ਮੂੰਹ ਕਰਕੇ ਆਦਾ, ਮੇਰੇ ਅੱਲਾ ਕੱਢਾਂ ਸੀ ਮੁਖਤਾਰ ਦੀ ਸ਼ਾਹੀ 'ਤੇ ਮੈਂ ਵਤਨ ਵੈਸਾਂ। ਆਦਾ, ਟਾਪਾਂ ਦੀ ਆਵਾਜ਼ ਸੁਣੀ, ਕੰਡੇ ਕੱਢਣੇ ਭੁੱਲ ਗਏ, ਗੱਠੜੀ ਸੰਭਾਲਣੀ ਭੁੱਲ ਗਈ ਹੈ। ਆਦਾ, ਮੈਂ ਜਵਾਨ ਆਉਂ, ਬੱਚਾ ਹੀ, ਮੈਂ ਸਵਾਰ ਆਉਂ, ਪੈਦਲ ਆਈ, ਮੈਂ ਪਾਣੀ ਪੀਤਾ, ਉਹ ਤੱਸਾ ਆਈ। ਆਦਾ, ਜਿਤਨਾ ਭੱਜ ਸਕਦਾ ਆਈ, 17ਵੇਂ ਕਦਮ 'ਤੇ ਵੰਜ ਕੇ ਮੂੰਹ ਦੇ ਬਾਹਰ ਮਿੱਟੀ 'ਤੇ ਜਾਣ ਪਿਆ ਹੈ।
ਆਦਾ ਮੈਂ ਪਿੱਛੋਂ ਪਹੁੰਚਿਆ ਮੇਰੇ ਅੱਗੋਂ ਨਿੱਕੇ ਨਿੱਕੇ ਹੱਥ ਬਣ ਕੇ ਆਦਾ ਚਾਚਾ ਮੈਂ ਕੁਮਾਰ ਨਹੀਂ ਮੇਰੇ ਛੁਡਾਵਣ ਵਾਲਾ ਕੋਈ ਨਹੀਂ ਸਦਕੇ ਆਦਾ ਮੈਂ ਆਖਿਆ ਨਾ ਡਰ ਮੈਂ ਕੁਝ ਨਹੀਂ ਆਦਾ ਆਦਾ ਜੇ ਕੁਝ ਨਹੀਂ ਆਦਾ ਵਾ ਤੇ ਦੱਸਾ ਕਲਮਾ ਕਿਹੜੇ ਨਬੀ ਦਾ ਪੜਦਾ ਹੈ ਇਬਰਾਹੀਮ ਆਦਾ ਮੈਂ ਆਖਿਆ ਮਦੀਨੇ ਵਾਲਾ ਮੁਹੰਮਦ ਹੱਥ ਜੋੜ ਕੇ ਆਦਾ ਚਾਚਾ ਨਾਰਾਜ਼ ਨਾ ਹੋਵੇ ਸਾਂਕੂ ਜਡਾ ਹੀ ਮਾਰਿਆ ਏ ਮੁਹੰਮਦ ਦੇ ਉਮਤੀਆਂ ਮਾਰਿਆ ਏ ਬੱਚਾ ਆਦਾ ਨਾ ਡਰ ਸਿਪਾਹੀ ਆਦਾ ਨਾ ਡਰ ਮੈਂ ਕੁਝ ਨਹੀਂ ਆਦਾ ਆਦਾ ਇਹ ਦੱਸਾ ਕਿਤੇ ਪਿਆ ਵਹਿੰਦਾ ਏ ਇਬਰਾਹੀਮ ਆਦੇ ਮੈਂ ਦੱਸਿਆ ਏ ਮੈਂ ਮੁਖਤਾਰ ਵੱਲ ਪਿਆ ਵਹਿਣਾ ਆਦੇ ਕੋਈ ਏਡੀ ਹਸਰਤ ਆਸੂ ਮਿੱਟੀ ਛੁੱਟ ਗਈ ਏ ਦੋਵੇਂ ਬਾਈ ਗੱਲ ਚ ਪਾ ਕੇ ਆਦੇ ਸੱਚ ਮਾਮੇ ਦੀ ਕੈਦ ਛੁੱਟ ਗਈ ਏ ਆਦੇ ਮੈਂ ਆਖਿਆ ਕੂਫੇ ਤਖਤ ਤੇ ਆਇਆ ਬੈਠਾ ਏ ਮੈਂ ਆਖਿਆ ਬੱਚਾ ਮੇਰੇ ਆਖਰੀ ਸਵਾਲ ਦਾ ਤੂੰ ਹੀ ਜਵਾਬ ਦੇ ਇਹ ਦੱਸਾ ਉਹ ਗੱਠੜੀ ਕਿਹੜੀ ਸ਼ਾਇਦ ਆਈ ਜਿਹੜੀ ਰਾਹ ਵਿੱਚ ਸੱਟ ਆਇਆ ਏ ਆਦਾ ਚਾਚਾ ਔਖਾ ਸਵਾਲ ਕੀਤਾ ਉਹ ਦਰਖਤਾਂ ਦੇ ਪੱਤਿਆਂ ਦੀ ਗੰਢੜੀ ਆਈ ਜਿਹੜਾ ਭੁੱਖ ਲੱਗਦੀ ਆਈ ਮੈਂ ਕੋ ਅੰਮਾ ਖਵੇਂਦੀ ਆਈ ਮੈਂ ਕੋ 4 ਸਾਲ ਹੋ ਗਏ ਨੇ ਜੰਗਲਾਂ ਚ ਰੁਲਦਿਆਂ